ਸਤਿ ਸ਼੍ਰੀ ਅਕਾਲ ਦੈਨਿਕ ਸਵਰਾਜ ਤੁਹਾਡਾ ਸਵਾਗਤ ਹੈ ਮੈਂ ਹਰਮਨ ਦੇਸ਼ ਚ ਕਰੋਨਾ ਮਹਾਮਾਰੀ ਦਾ ਕਹਿਰ ਤੇਜ਼ੀ ਨਾਲ ਵੱਧ ਰਿਹਾ ਹੈ ਕਰੋਨਾ ਦੀ ਦੂਜੀ ਲਹਿਰ ਬੇਕਾਬੂ ਹੁੰਦੀ ਜਾ ਰਹੀ ਹੈ ਸਰਕਾਰ ਵੱਲੋਂ ਵੱਧਦੇ ਕਰੋਨਾ ਮਹਾਮਾਰੀ ਦੇ ਮਾਮਲਿਆਂ ਨੂੰ ਰੋਕਣ ਲਈ ਲਗਾਤਾਰ ਸਖਤੀ ਵਧਾਈ ਜਾ ਰਹੀ ਹੈ ਉੱਥੇ ਹਦਾਇਤਾਂ ਦੀ ਪਾਲਣਾ ਦੀ ਵੀ ਅਪੀਲ ਕੀਤੀ ਜਾ ਰਹੀ ਹੈ ਇਸ ਦੌਰਾਨ ਕਰੋਨਾ ਤੋਂ ਬਚਾਅ ਲਈ ਟੀਕਾਕਰਨ ਵੀ ਜਾਰੀ ਹੈ ਪੰਜਾਬ 'ਚ ਅੱਜ ਤੋਂ ਵੈਕਸੀਨੇਸ਼ਨ ਦਾ ਤੀਜਾ ਫੇਜ਼ ਸ਼ੁਰੂ ਹੋ ਗਿਆ ਜਿਸ ਦੀ ਸ਼ੁਰੂਆਤ ਅੱਜ ਸਿਹਤ ਮੰਤਰੀ ਬਲਬੀਰ ਸਿੱਧੂ ਨੇ ਮੋਹਾਲੀ ਤੋਂ ਕੀਤੀ ਇਹ ਵੈਕਸੀਨ 18 ਤੋਂ 45 ਸਾਲ ਉਮਰ ਵਰਗ ਦੇ ਲੋਕਾਂ ਦੇ ਲਗਾਈ ਜਾਵੇਗੀ ਇਸ ਬਾਰੇ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪੰਜਾਬ ਕੋਲ ਵੈਕਸੀਨ ਦੇ 1 ਲੱਖ ਡੋਜ਼ ਪਹੁੰਚ ਗਈ ਪਹਿਲੇ ਗੇੜ ਵਿੱਚ ਉਸਾਰੀ ਕੰਮ ਆ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਟੀਕੇ ਲਗਾਉਣ ਨੂੰ ਤਰਜੀਹ ਦਿੱਤੀ ਗਈ ਹੈ ਸਿਹਤ ਮੰਤਰੀ ਬਲਬੀਰ ਸਿੱਧੂ ਨੇ ਦੱਸਿਆ ਕਿ ਅੱਜ ਤੋਂ 18 ਸਾਲ ਤੋਂ ਵੱਧ ਉਮਰ ਵਰਗ ਦੇ ਲੋਕਾਂ ਦੇ ਪਹਿਲੇ ਗੇੜ 'ਚ ਮਜ਼ਦੂਰਾਂ ਅਤੇ ਉਹਨਾਂ ਦੇ ਪਰਿਵਾਰ ਨੂੰ ਕਵਰ ਕੀਤਾ ਜਾਵੇਗਾ ਬਲਬੀਰ ਸਿੱਧੂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਭਾਰਤੀ ਸੀਰਮ ਇੰਸਟੀਚਿਊਟ ਨੂੰ 30 ਲੱਖ ਤੋਂ ਵੱਧ ਖੁਰਾਕਾਂ ਦਾ ਆਰਡਰ ਦਿੱਤਾ ਹੈ ਜਿਨ੍ਹਾਂ 'ਚੋਂ 4.29 ਲੱਖ ਖੁਰਾਕਾਂ ਇਸ ਮਹੀਨੇ ਤੱਕ ਮਿਲ ਜਾਣਗੀਆਂ ਉਹਨਾਂ ਜਾਣਕਾਰੀ ਦਿੰਦੇ ਦੱਸਿਆ ਕਿ ਇਹਨਾਂ ਖੁਰਾਕਾਂ 'ਚੋਂ 30% ਉਹਨਾਂ ਲਈ ਰੱਖੀਆਂ ਗਈਆਂ ਨੇ ਜਿਨ੍ਹਾਂ ਦਾ ਆਮ ਲੋਕਾਂ ਨਾਲ ਵਧੇਰੇ ਮੇਲ ਜੋਲ ਰਹਿੰਦਾ ਹੈ ਇਹਨਾਂ 'ਚ ਉਸਾਰੀ ਕਾਮੇ ਅਧਿਆਪਕ ਸਰਕਾਰੀ ਮੁਲਾਜ਼ਮ ਅਤੇ ਨਿੱਜੀ ਸਿੱਖਿਆ ਸੰਸਥਾਵਾਂ ਦਾ ਸਟਾਫ ਸ਼ਾਮਿਲ ਹੈ ਦੇਸ਼ ਦੇ ਵਿੱਚ ਲਗਾਤਾਰ ਵੱਧ ਰਹੇ ਕਰੋਨਾ ਮਾਮਲਿਆਂ ਨੂੰ ਵੇਖਦੇ ਹੋਏ ਸਰਕਾਰ ਦੇ ਵੱਲੋਂ ਨਵੀਆਂ ਗਾਈਡਲਾਈਨਸ ਜਾਰੀ ਕੀਤੀ ਜਾ ਰਹੀਆਂ ਨੇ ਅਤੇ ਸਖਤੀ ਵਰਤੀ ਜਾ ਰਹੀ ਹੈ ਸਰਕਾਰ ਵੱਲੋਂ ਮਿੰਨੀ ਲੋਕਡਾਊਨ ਦੇ ਆਦੇਸ਼ ਵੀ ਦਿੱਤੇ ਗਏ ਹਨ ਤਾਂ ਕਿ ਕਰੋਨਾ ਦੀ ਦੂਜੀ ਲਹਿਰ ਨੂੰ ਰੋਕਿਆ ਜਾ ਸਕੇ ਤੇ ਲੋਕਾਂ ਨੂੰ ਬਚਾਇਆ ਜਾ ਸਕੇ ਪਰ ਹੁਣ ਪ੍ਰਸ਼ਾਸਨ ਵੱਲੋਂ ਪਹਿਲੇ ਬਣਾਏ ਗਏ ਨਿਯਮਾਂ ਵਿੱਚ ਤਬਦੀਲੀ ਕੀਤੀ ਗਈ ਹੈ ਪਹਿਲਾਂ 3 ਮਈ ਤੋਂ 15 ਮਈ ਤੱਕ ਮਿੰਨੀ ਲੋਕਡਾਊਨ ਸੀ ਤੇ ਸਿਰਫ ਜ਼ਰੂਰੀ ਦੁਕਾਨਾਂ ਨੂੰ ਹੀ ਮਨਜ਼ੂਰੀ ਦਿੱਤੀ ਗਈ ਸੀ ਜਿਵੇਂ ਮੈਡੀਕਲ ਰਾਸ਼ਨ ਦੁੱਧ ਦਹੀਂ ਆਦਿ ਪਰ ਹੁਣ ਪ੍ਰਸ਼ਾਸਨ ਨੇ ਇਸ ਵਿੱਚ ਬਦਲਾਅ ਕੀਤੇ ਨੇ ਤੇ ਬਾਕੀ ਦੁਕਾਨਾਂ ਨੂੰ ਵੀ ਖੋਲ੍ਹਣ ਦਾ ਸਮਾਂ ਦਿੱਤਾ ਗਿਆ ਜਿਸ ਨਾਲ ਕਈ ਦੁਕਾਨਦਾਰ ਸੰਤੁਸ਼ਟ ਨਜ਼ਰ ਆਏ ਤੇ ਕੁਝ ਦੁਕਾਨਦਾਰਾਂ ਨੇ ਇਸ ਦਾ ਵਿਰੋਧ ਕੀਤਾ ਕੀ ਕਹਿਣਾ ਹੈ ਦੁਕਾਨਦਾਰਾਂ ਦਾ ਤੁਸੀਂ ਵੀ ਸੁਣੋ ਇਹ ਐਸੈਂਸ਼ੀਅਲ 6 ਤੋਂ 10 ਹੈ ਔਰ ਦੂਸਰੀਆਂ 10 ਤੋਂ 2 ਵਜੇ ਤੱਕ ਹੈ ਇਸ ਤਰ੍ਹਾਂ 6 ਘੰਟੇ ਦਾ ਟਾਈਮ ਘੱਟੋ ਘੱਟ 8 ਘੰਟੇ ਦਾ ਟਾਈਮ ਬਾਜ਼ਾਰ ਨੂੰ ਚਾਹੀਦਾ ਅਗਰ ਬਾਜ਼ਾਰ ਨੂੰ ਸਰਵਾਈਵ ਕਰਨਾ ਤਾਂ ਤੁਹਾਨੂੰ ਲੱਗਦਾ ਕਿ ਜੋ ਟਾਈਮਿੰਗ ਹੁਣ ਲੁਧਿਆਣਾ ਪ੍ਰਸ਼ਾਸਨ ਵੱਲੋਂ ਦਿੱਤੀ ਗਈ ਹੈ ਉਸ ਦੇ ਨਾਲ ਦੁਕਾਨਦਾਰਾਂ ਨੂੰ ਫਾਇਦਾ ਨਹੀਂ ਮਿਲੇਗਾ ਬਿਲਕੁਲ ਨਹੀਂ ਮਿਲੇਗਾ ਕਿਉਂਕਿ 3 ਘੰਟੇ ਜਾਂ 4 ਘੰਟੇ ਦੇ ਵਿੱਚ ਕੋਈ ਦੁਕਾਨਦਾਰ ਸਰਵਾਈਵ ਨਹੀਂ ਕਰ ਪਾਏਗਾ ਕਿਉਂਕਿ ਇੰਨੀ अर्ਲੀ ਨਾ ਕਸਟਮਰ ਆਂਦਾ ਹੈ ਉਹ ਸਿਰਫ ਤੁਸੀਂ ਆਨਲਾਈਨ ਕਿੰਨਾ ਕੰਮ ਸਵੇਰੇ ਉੱਠ ਕੇ ਕਰ ਸਕਦੇ ਹੋ ਜੀ ਬਿਲਕੁਲ ਹੋਰ ਦੁਕਾਨਦਾਰ ਵੀ ਮੌਜੂਦ ਨੇ ਕੀ ਕਹਿਣਾ ਚਾਹੋਗੇ ਜੀ ਜੋ ਟਾਈਮਿੰਗ ਨੂੰ ਲੈ ਕੇ ਅੱਜ ਬਾਜ਼ਾਰ ਖੁੱਲ ਗਏ ਨੇ ਸੰਤੁਸ਼ਟ ਨਜ਼ਰ ਆਏ ਹੋ ਬਾਜ਼ਾਰਾਂ ਨੂੰ ਖੋਲ੍ਹਣ ਦੀ ਦੁਕਾਨਾਂ ਨੂੰ ਖੋਲ੍ਹਣ ਦੀ ਇਜਾਜ਼ਤ ਦਿੱਤੀ ਹੈ ਪ੍ਰਸ਼ਾਸਨ ਨੇ ਟਾਈਮਿੰਗ ਦਾ ਤੇ ਮਤਲਬ 12 ਵਜੇ ਤੱਕ ਕੋਈ ਆਪਣਾ ਇੰਨਾ ਨਹੀਂ ਹੋਏਗਾ ਜੀ ਕਸਟਮਰ ਨਹੀਂ ਆ ਰਿਹਾ ਜੀ ਇੰਨਾ ਤੇ ਬਾਕੀ ਜਿਹੜਾ ਟਾਈਮਿੰਗ ਜਿਹੜੀ ਹੈਗੀ 5 ਵਜੇ ਤੱਕ ਚਾਹੀਦੀ ਹੈ ਜੀ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਚਾਹੀਦੀ ਹੈ ਜੀ ਟਾਈਮਿੰਗ ਤੁਹਾਨੂੰ ਪਤਾ ਦਿਹਾੜੀ ਲੋਕੀ ਦਿਹਾੜੀ ਲਾਉਂਦੇ ਹੈਗੇ ਕੋਈ 300 ਰੁਪਏ 500 ਰੁਪਏ ਹੈਗੇ ਆ ਬਰੀਕ ਗਰੀਬ ਬੰਦਾ ਕਿੱਥੋਂ ਕਿੱਥੇ ਦੁਕਾਨ ਦੇ ਮਾਲਕ ਦੇ ਕਿਰਾਏ ਦੇ ਲਈ ਇਹ ਦੁਕਾਨ ਕਿੱਥੋਂ ਖਰਚਾ ਕਰਨਾ ਹੈ ਅਰੇ ਦੇਖੋ ਨਾ ਤੁਹਾਡਾ ਕਹਿਣਾ ਕਿ ਪੂਰਾ ਜਿਹੜਾ ਪੂਰੀਆਂ ਜਣੇ ਖੋਲ ਦੇਣੇ ਚਾਹੀਦੇ ਆ ਪੂਰੇ ਸਮੇਂ ਤੇ ਪੂਰਾ ਖੋਲ ਦੋ ਪਰ ਐਦ ਤੋਂ ਛੁੱਟੀ ਗੱਲ ਪਰ 6 ਦਿਨ ਖੁੱਲਣੀ ਚਾਹੀਦੀ ਹੈ ਨਾ ਜੀ ਤੇ ਐਦ ਤੋਂ ਨਿਕਲਦਾ ਕੰਮ ਤੁਹਾਨੂੰ ਪਤਾ ਐਦ ਫੈਕਟਰੀ ਬੰਦ ਰਹਿੰਦੀਆਂ ਆ ਇੱਕ ਬੱਚੇ ਗਰੀਬ ਬੰਦੇ ਹੁੰਦੇ ਆ ਸਾਰੇ ਰੋਟੀ ਤੰਗੀ ਹੁੰਦੀ ਪਰੇਸ਼ਾਨੀ ਹੁੰਦੀ ਆ ਇਹ ਹਿਸਾਬ ਆ ਲੱਗਦਾ ਹੈ ਕਿ ਜੇਕਰ ਕੰਮਕਾਰ ਬੰਦ ਰੱਖ ਕੇ ਕਰੋਨਾ ਤੋਂ ਜਿਹੜੀ ਹੈ ਕਰੋਨਾ ਰੋਕਿਆ ਜਾ ਸਕਦਾ ਨਹੀਂ ਭਾਈ ਰੋਕਿਆ ਨਹੀਂ ਉਦਾਂ ਰੋਕਿਆ ਨਹੀਂ ਜਾ ਸਕਦਾ ਪਰ ਕੰਮਕਾਰ ਬਿਲਕੁਲ ਡਾਊਨ ਹੈਗਾ ਬਿਲਕੁਲ ਜੀ ਮੈਂ ਤੇ ਹਮਾਇਤ ਕਰਦਾ ਹਾਂ ਦੁਕਾਨਦਾਰ ਵੀ ਸੈਟੀਸਫਾਈ ਨੇ ਡੇਲੀ ਕਮਾਉਣ ਵਾਲੇ ਵੀ ਸੈਟੀਸਫਾਈ ਆ ਜਿੱਥੇ 200 ਕਮਾ ਲਏ ਉੱਥੇ 100 ਕਮਾਵਾਂਗੇ ਬੰਦਾ ਕੰਮ ਕਰਦੇ ਸੋਹਣਾ ਲੱਗਦਾ ਜੀ ਅਸੀਂ ਤਾਂ ਗਵਰਨਮੈਂਟ ਨੂੰ ਇਹੀ ਕਹਾਂਗੇ ਇਹਨੂੰ ਜਿੰਨੀ ਜਲਦੀ ਹੋ ਸਕਦੇ ਬਿਮਾਰੀ ਨੂੰ ਕਵਰ ਕਰਕੇ ਬਾਜ਼ਾਰ ਖੋਲ੍ਹੋ ਔਰ 9 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜੀਆਂ ਦੁਕਾਨਾਂ ਖੋਲ੍ਹਣ ਦੀ ਆਗਿਆ ਦਿੱਤੀ ਗਈ ਹੈ ਸੈਟੀਸਫਾਈਡ ਹੋ ਇਹਦੇ ਨਾਲ ਵੀ ਹਾਂ ਕੁਝ ਜ਼ਰੂਰੀ ਸੀਗਾ ਸੈਟੀਸਫਾਈ ਹੈ ਜੀ ਬਿਲਕੁਲ ਸੈਟੀਸਫਾਈ ਕਿਉਂਕਿ ਹਰ ਬੰਦੇ ਨੂੰ ਟੈਨਸ਼ਨ ਆ ਜੀ ਹਰ ਬੰਦੇ ਨੂੰ ਆਪਣਾ ਘਰ ਕੰਮ ਚਾਹੀਦਾ ਜਿਸ ਤਰ੍ਹਾਂ ਵੀ ਆਇਆ ਵਾ ਠੀਕ ਆ ਸੈਟੀਸਫਾਈ ਦੁਕਾਨਦਾਰ ਵੀ ਖੁਸ਼ ਨੇ ਸਾਡੇ ਵਰਗੇ ਤਾਜ਼ੀ ਕਮਾਣ ਵੀ ਖੁਸ਼ ਹੈ ਸਰਕਾਰ ਦੀ ਸਖਤੀ ਦੇ ਬਾਵਜੂਦ ਕਰੋਨਾ ਵਾਇਰਸ ਦੇ ਮਾਮਲਿਆਂ 'ਚ ਲਗਾਤਾਰ ਵਾਧਾ ਦਰਜ ਕੀਤਾ ਜਾ ਰਿਹਾ ਪਿਛਲੇ 4 ਦਿਨਾਂ ਤੋਂ ਲਗਾਤਾਰ 4 ਲੱਖ ਤੋਂ ਉੱਪਰ ਕਰੋਨਾ ਵਾਇਰਸ ਦੇ ਮਾਮਲੇ ਦਰਜ ਕੀਤੇ ਗਏ ਨੇ ਜਿਸ ਤੋਂ ਬਾਅਦ ਦੇਸ਼ ਨੂੰ ਕਰੋਨਾ ਮਹਾਮਾਰੀ ਤੋਂ ਕੁਝ ਹੱਦ ਤੱਕ ਰਾਹਤ ਮਿਲੀ ਹੈ ਦੇਸ਼ ਵਿੱਚ ਕਰੋਨਾ ਦੇ ਕੇਸਾਂ ਵਿੱਚ ਹਲਕੀ ਗਿਰਾਵਟ ਦੇਖਣ ਨੂੰ ਮਿਲੀ ਜੇਕਰ ਗੱਲ ਕਰੀਏ ਪਿਛਲੇ 24 ਘੰਟਿਆਂ ਦੀ ਤਾਂ ਇੱਕ ਦਿਨ 'ਚ 3,66,161 ਕਰੋਨਾ ਦੇ ਮਾਮਲੇ ਸਾਹਮਣੇ ਆਏ ਨੇ ਅਤੇ 3,754 ਲੋਕਾਂ ਦੀ ਕਰੋਨਾ ਵਾਇਰਸ ਦੇ ਨਾਲ ਮੌਤ ਹੋ ਗਈ ਕੇਂਦਰੀ ਸਿਹਤ ਮੰਤਰਾਲੇ ਵੱਲੋਂ ਜਾਰੀ ਅੰਕੜਿਆਂ ਅਨੁਸਾਰ ਐਤਵਾਰ ਕਰੋਨਾ ਦੇ 4.3 ਲੱਖ ਮਾਮਲੇ ਸਾਹਮਣੇ ਆਏ ਦੱਸ ਦਈਏ ਕਿ ਸ਼ੁੱਕਰਵਾਰ ਸਭ ਤੋਂ ਵੱਧ 4,14,188 ਕਰੋਨਾ ਦੇ ਮਾਮਲੇ ਦਰਜ ਕੀਤੇ ਗਏ ਭਾਰਤ 'ਚ ਪਿਛਲੇ 18 ਦਿਨਾਂ ਤੋਂ ਰੋਜ਼ਾਨਾ 3 ਲੱਖ ਤੋਂ ਵੱਧ ਨਵੇਂ ਕਰੋਨਾ ਮਾਮਲੇ ਦਰਜ ਕੀਤੇ ਗਏ ਉੱਥੇ 1,000 ਤੋਂ ਵੱਧ ਲੋਕਾਂ ਦੀ ਕਰੋਨਾ ਨਾਲ ਮੌਤ ਹੋਈ ਦੱਸ ਦਈਏ ਕਿ ਦੇਸ਼ 'ਚ ਕਰੋਨਾ ਵਾਇਰਸ ਦੇ ਕੁੱਲ ਮਾਮਲਿਆਂ ਦੀ ਗਿਣਤੀ 2,26,62,575 ਹੋ ਗਈ ਹੈ ਜਿਨ੍ਹਾਂ 'ਚੋਂ 1,86,71,222 ਕਰੋਨਾ ਮਰੀਜ਼ਾਂ ਦੀ ਠੀਕ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ ਉੱਥੇ ਹੀ 2,46,116 ਲੋਕਾਂ ਦੀ ਕਰੋਨਾ ਨਾਲ ਮੌਤ ਹੋ ਗਈ ਹੈ ਸਿਹਤ ਮੰਤਰਾਲੇ ਮੁਤਾਬਕ ਪਿਛਲੇ 24 ਘੰਟਿਆਂ 'ਚ 3,53,818 ਲੋਕਾਂ ਨੂੰ ਹਸਪਤਾਲ 'ਚੋਂ ਛੁੱਟੀ ਮਿਲੀ ਹੈ 3 ਮਈ ਤੋਂ 15 ਮਈ ਦੇ ਲੋਕਡਾਊਨ ਦੇ ਵਿੱਚ ਬਦਲਾਅ ਕੀਤੇ ਗਏ ਤੇ ਗੈਰ ਜ਼ਰੂਰੀ ਦੁਕਾਨਾਂ ਨੂੰ ਖੋਲ੍ਹਣ ਦੀ ਵੀ ਮਨਜ਼ੂਰੀ ਦਿੱਤੀ ਗਈ ਜਿਸ ਦੇ ਚੱਲਦਿਆਂ ਲੁਧਿਆਣਾ ਵਿੱਚ
सवेरे 5 बजे तो 12 बजे तक दुकाना खुलियां, दोपहर 12 बजे तो बाद सारा बाजार बंद किया जाना सी। जिदा ही 12 बजे तो लोगों से भज दौड़ मच गई, सड़क उत्ते जाम लग गया। अज गैर जरूरी दुकाना खुलने के पहले दिन ही लोगों की भारी भीड़ इकट्ठी हो गई, जिसनों प्रशासन वालों संभालना भी औखा हो गया। देश के विच लगातार वध रहे कोरोना केसों को लेकर सरकार के वालों लॉकडाउन का ऐलान किया गया सी, ते कई सूबों में लॉकडाउन की म्याद भी होर वधा दी गई सी ताकि लोगों को इस महामारी तो बचाया जा सके। देश के प्रधानमंत्री वालों भी वक् वक् सूबों के मुख्यमंत्रियों नाल वीडियो कॉन्फ्रेंसिंग राही स्थिति का जायजा लिया जाता है, कोरोना के वध रहे मामलों पर चर्चा की जाती है। कोरोना महामारी दौरान सरकार दे वल्लों लगाए गए लॉकडाउन च जिथे कई पुलिस कर्मचारियों ने इस औखी घड़ी च गरीबां दी मदद कर मिसाल कायम कीती, उत्थे कई पुलिस मुलाजम इस दे उल्ट लोकां नाल धक्केशाही करदे नज़र आए। इसे तरह का मामला सामने आया अमृतसर च, जिथे गुरु बाजार विच दुकान खोलन ते पुलिस ने दुकान मालक अते नाल काम करन वाले नौकर दे थप्पड़ जड़ दिते, जिसकी सारी घटना उत्थे लगे सीसीटीवी कैमरे च कैद हो गई। दस दिए कि इस तो पहला भी फगवाड़ा चो एक एस एच ओ वालों रेहड़ी वाले दे नाल बदसलूकी करन दा मामला सामने आया, जिस तो बाद डीजीपी पंजाब दिनकर गुप्ता वालों वड्डा एक्शन लिया गया ते एस एच ओ नवदीप सिंह नूं सस्पेंड कर दिता गया। पुलिस मुलाजमान वालों लॉकडाउन दौरान धक्केशाही का यह दूजा मामला अमृतसर चो वेखण नूं मिलिया, जिथे पुलिस मुलाजम ने दुकानदार दे दुकान खोलन ते थप्पड़ चढ़ दिते।